मेरे वालों थोनों सारिया प्यार भरी सत श्री अकाल। चलिया जी पटना साहब, तो लगातार जो गड्डी चलाइए तो 32-33 घंटे लग जाते। इतों 1300 किलोमीटर दूर है जी। असं पहली स्टे करनी वह करनी लखनऊ। किधर किधर होके गए हैं, किड़े किड़े रास्ते औकड़ आई हैं, सारे थोड़ा दसते रहोंगे। तो तुम भी प्लैन कर रहे गड्डी चलने अपनी गड्डी, तो एक हाले सिंह होर चकना जसवंत भाई, तो तैयारी है पूरी। यानी कि जो हम सारी लखनऊ तक लग रहे हैं जी, सानू 14 घंटे देख रहे, उत्थों तक 14 घंटे लगते कि हूँ मैप इदा दस रहा। मैप के असी देखा तो भी उत्थों तक सू 14-15 घंटे लग रहे हैं, ज़्यादा नहीं जी। मैप दसदा भी कि रास्ते स्टे भी करनी है, यदा मतलब 16-17 घंटे लगनगे। तो ही असी हूँ पूरे 6 बजे अपनी यात्रा शुरू कर लगे हैं। 6:06 हो गए, तो 6 तरीक सारी चीज़ा सोने के सुहागा। तो यात्रा हो गई शुरू साड़ी, तो पूरा हले भी मूँह नरे च निकल गए। असी यात्रा शुरू करने का यही है भी कई बार अपन लेट कर देते भाई, इधर निकलते निकालते ना, फिर गाह जी अपना मेन टीचा भी असं इस जगह पर पहुँचना, फिर बंदा लेट हो जाता, तो बंदा गड्डी भिजाऊँगा। हूँ असं गड्डी भिजा पूरी नॉर्मल चलावे ना, तो ऐसा सही तरीके पहुँच जावे ना भाई। प्लैन करके जाओ जो, हाँ जो लंबे सफर से जाना पूरा प्लैन करके सारी अगे पिछे देख के फिर यात्रा शुरू करे। गुरु आया ना भी चलो भी फलाना दोस्त आ रहा जी, वो कहने 11 बजे आ रहे जी, अच्छा वो खड़ जा घंटा खुर 12-1 बजे शुरू कर दें, फिर रास्ते दिल्ली नहीं टप आता है। क्योंकि 600 किलोमीटर तो तुम्हें एवरेज क्ढना ही पैना जो लंबा सफर है। हाँ लंबा सफर 600 किलोमीटर का एक दिन कटो चंगी गल है, क्योंकि बाहर का पता नहीं होंगे रात का सफर करने का है या नहीं। चमकौर साहब गुरुद्वारा श्री कतलगढ़ साहब, लो जी लो प्रसाद जी वाहिगुरु सतनाम सच्चे पातशाह। लो जी साढ़े नाल एक होर सिंह जुड़ गए ने, तो चमकौर साहब की धरती तो पवित्र अस्थान गुरुद्वारा कोतवाली साहब, जिथे छोटे साहबजादे एक रात इस गुरुद्वारे साहब जेल च रहे सन, तो थानू दिखाउंदे जेल। तो इत्थे लाडी भाजी सवेरे सवेरे आके सेवा करते हुंदे आ, ते लाडी भाजी नहीं बुलाउंदा थानू, ठीक है। तो चलिए भाजी टैंकी फुल कराई है, 3-3500 की फुल होगी एक टैंकी, पहली टैंकी लगन लगी साड़ी, बाकी देखते उत्थे पहुंचने तक कि टैंकियां लग रही तेल दी। जिहड़ा साडा मिठू है ना, ये साडा असली नैविगेटर ये है, सानू कोई नैविगेटर लाउण की लोड़ नहीं है। सारा कुछ बहुत है, चाह पीनी चाह भी फड़ गिलास करते थोड़े थोड़े समान घर तो लेके आया करो जो यात्रा पर जाने, ठीक है। लो जी मेन हाईवे ते चढ़न लगे हुण, अंबाला करनाल पानीपत दिल्ली हाईवे पर चढ़ गए जी हुण असीं। ਹੁਣ ਛੱਡੋ ਵੀ ਜਗਾਰਾ ਜੋ ਬਲੇ ਈਸੋ ਨਿਹਾਲ। ਗੋਲਡਨ ਹੱਟ ਕੋਲ ਖੜੇ ਆ, ਰੂਲਾਂ ਸੌਣ ਇੱਥੇ ਸਾਡਾ ਬਣਦਾ ਸੀ ਖੜਨਾ, ਵੈਸੇ ਅਸੀਂ ਖੜਨਾ ਹੈ ਨਹੀਂ ਤਾਂ ਅਸੀਂ ਖੜਨਾ ਤਾਂ ਹੁਣ 12 ਵਜੇ, ਅਸੀਂ ਇਹ ਆਈਡੀਆ ਲਾਇਆ ਹੋਇਆ ਤਾਂ ਵੀ 12 ਵਜੇ ਖੜੋ ਹੁਣ। ਹਾਂਜੀ ਬਾਈ ਕੌਫੀ ਪਵਾ ਲਈਏ, ਇਹਨਾਂ ਤੇ ਵਧੀਆ ਮਿਲ ਜੂਗੀ, ਚਲਾਂ ਐਂ ਕਰ ਲੈਂਦੇ ਹਾਂ, ਨਹੀਂ ਪੀਏ ਲੈਂਦੇ ਆਪਣੇ ਕੋਲ ਚਾਹ ਪਈ ਹੈ ਯਾਰ, ਇਹ ਆਪਣੇ ਕੋਲ ਚਾਹ ਪਈ ਆ, ਚਾਹ ਇੱਥੇ ਪੀ ਲੈਂਦੇ ਹਾਂ, ਕੁਛ ਖਾ ਪੀ ਲੈਂਦੇ ਹਾਂ, ਫਿਰ ਨਿਕਲ ਚੱਲਦੇ ਅੱਗੇ।
ਬਈ ਮੈਂ ਤਾਂ ਇਹ ਕਹੂੰਗਾ ਵੀ ਬੰਦੇ ਨੇ ਕਿਸਾਨ ਧਰਨੇ ਵਾਸਤੇ ਬੜਾ ਕੁਝ ਕੀਤਾ ਸੀ ਜਦੋਂ ਵੀ ਤੁਸੀਂ ਦਿੱਲੀ ਨੂੰ ਜਾਂਦੇ ਤਾਂ ਰਸਤੇ ਆ ਬੰਦੇ ਕੋਲੇ ਖੜੇ ਕਰੋ ਬਈ ਚਾਹ ਪੀਤੀ ਆ ਬਹੁਤ ਜ਼ਿਆਦਾ ਸਵਾਦ ਲੱਗੀ ਇਹਦਾ ਜਿਹੜਾ ਫਲੇਵਰ ਆਇਆ ਨਾ ਵਿੱਚ ਬਹੁਤ ਵਧੀਆ ਲੱਗੀ ਚਾਹ ਲਓ ਵੀ ਬਿੱਲ ਵੀ ਆ ਗਿਆ ਸਾਡਾ 281 ਆਹ ਲੈ ਕੇ ਆ ਗਿਆ ਵੀ ਆਹ ਤੇਲ 'ਚ ਪਾਉਣਾ ਬਾਈ ਦਿਖਾਈ ਮੈਨੂੰ ਕਿਆ ਚੀਜ਼ ਆ ਬਈ ਇਹ ਐਡ ਆਨ ਹੈ ਡੀਜ਼ਲ ਹੈ ਕਿੰਨੇ ਲੀਟਰ ਦੀ ਪੈਣੀ ਹੈ ਇਹ ਇਹ ਪੈਂਦਾ ਜੀ ਆਪਣੇ ਇੱਕ ਢੱਕਣ ਪੜੇਗਾ ਭਾਈ ਸਾਹਿਬ ਇਹ 100 ਐਮਐਲ 'ਚ ਹਾਂ ਨਹੀਂ ਕਿ 100 ਲੀਟਰ ਪੈਂਦਾ ਅੱਛਾ ਜਿਵੇਂ 5 ਲੀਟਰ ਜੇ ਤੇਲ ਵਾਲਾ ਨੂੰ ਪਤਾ ਹੀ ਹੁੰਦਾ ਤੇਲ ਵਾਲਾ ਇਹਨੂੰ ਲੈ ਵੀ ਆਹ ਪਾ ਕੇ ਗੱਡੀ ਦੀ ਐਵਰੇਜ ਵੱਧ ਜਾਂਦੀ ਹੈ ਭਾਈ ਹਾਂਜੀ ਕਿਸੇ ਪਾ ਦੋ ਬਸ 10 ਐਮਐਲ ਪਾ ਦੋ किन्ने लीटर च किन्ना पैंदा ਇਹ ਜਦੋਂ ਫਸਟ ਟਾਈਮ ਪਾਣਾ ਹੈ ਤਾਂ 1 ਐਮਐਲ ਚ 1 ਲੀਟਰ ਜਦੋਂ ਆਪਾਂ ਨੇ ਫਿਰ ਪਾਣਾ ਪੂਰੀ ਟੈਂਕੀ ਵਿੱਚ ਆਪਾਂ 5 ਐਮਐਲ ਪਾਣਾ ਹੈ 5 ਐਮਐਲ ਪਾਣਾ ਠੀਕ ਹੈ ਜੇ ਰੈਗੂਲਰ ਬੇਸ ਤੇ ਗੱਡੀ ਦੀ ਐਵਰੇਜ ਕਿੰਨੀ ਦੇਣ 25 ਦੇਊਗੀ ਹੁਣ 26-27 ਦੀ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਭਾਈ ਹਾਂ ਠੀਕ ਠਾਕ ਜੀ ਚੜ੍ਹਦੀ ਕਲਾ ਠੀਕ ਹੈ ਅਸੀਂ ਚੱਲੇ ਦਿੱਲੀ ਨਾ ਜਾ ਨਹੀਂ ਅਸੀਂ ਪਟਨਾ ਸਾਹਿਬ ਚੱਲੇ ਜੀ ਅੱਬਾ ਉੱਥੇ ਤਾਂ ਹੁਣ ਕੱਲ ਬੰਦ ਕਰਤਾ ਹੁਣ ਅਰਦਾਸਾ ਕਰਕੇ ਤੁਰ ਪਏ ਜੀ ਦਿੱਲੀ ਧਰਨਾ ਸਟਾਰਟ ਹੋ ਜਾਂਦਾ ਸੀ ਤੇ ਹੁਣ ਅਸੀਂ ਮੇਨ ਹਾਈਵੇ ਪੈਣ ਲੱਗੇ ਆ ਦਿੱਲੀ ਗਾਜ਼ੀਆਬਾਦ ਜਿਹੜਾ ਵੀ ਹੁਣ ਇੱਥੇ ਬਾਹਰੇ ਬਾਹਰੇ ਨੇ ਦਿੱਲੀ ਸਾਨੂੰ ਬਾਹਰੇ ਬਾਹਰ ਕੱਢ ਦੇਣਾ ਹੈ ਸਾਡ ਦਿੱਲੀ ਰਹਿ ਗਈ ਇੱਧਰਲੇ ਪਾਸੇ ਤੇ ਹੁਣ ਅਸੀਂ ਬਾਹਰੇ ਬਾਹਰ ਬਸ ਇਹਦੇ ਪਰ ਰੋਡ ਤੁਹਾਨੂੰ ਦਿਖਾਉਂਦਾ ਅੱਗੇ ਜਾ ਕੇ ਮੈਂ ਸੋਨੀਪਤ ਤੋਂ ਆਹ ਰੋਡ ਅਸੀਂ ਚੜ ਗਏ ਆ ਆਹ ਰੋਡ ਹੈ ਜੀ 120 ਦੀ ਸਪੀਡ ਨਾਲ ਤੁਸੀਂ ਗੱਡੀ ਚਲਾ ਸਕਦੇ ਆ ਮੈਂ ਆਮ ਆਪਣੇ 120 ਦੀ ਚੱਲਦੀ ਆ 90 ਨੂੰ ਹਾਂ ਆਮ ਆਪਣੇ ਰੋਡਾਂ ਪਰ 90 ਦੀ ਚੱਲਦੀ ਆ ਇਹ ਰੋਡ ਪਰ 120 ਦੀ ਸਪੀਡ ਆ ਜਿਹੜਾ ਰੋਡ ਜਾ ਰਹੇ ਹੋ ਹਾਂ ਲਓ ਜੀ ਗਾਦੀ ਵਾਜੇ ਤੇ ਥੋੜਾ ਜਿਹਾ ਪੁੱਛ ਲੈ ਵੀ ਇਹਨੂੰ ਕਿਸੇ ਨੂੰ ਹਾਂਜੀ ਪੁੱਛੋ ਨੋਇਡਾ ਜਾਣਾ ਸੀ ਨੋਇਡਾ ਜਾਣਾ ਹੈ ਹਾਂਜੀ ਨੋਇਡਾ ਕੇ ਦੋ ਰਸਤੇ ਹੈ ਹਾਂਜੀ ਬਾਹਰ ਬਾਹਰ ਚ ਕੱਢ ਦੋ ਹਮਨੇ ਜਾਣਾ ਹੈ ਆਗਰਾ ਜਾਣਾ ਹੈ ਤੋ ਯਹਾਂ ਸੇ ਕਰੀਬ 40 ਕਿਲੋਮੀਟਰ ਚਲਨੇ ਕੇ ਬਾਅਦ ਮੈਂ ਆਗਰੇ ਕੇ ਲਈ ਆਏਗਾ ਠੀਕ ਹੈ ਉਹ ਪਰਿਚੋਕ ਵਾਲਾ ਇੱਕ ਇਧਰ ਕੋ ਨਿਕਲ ਜਾਤਾ ਨੋਇਡਾ ਕੋ ਔਰ ਇੱਕ ਆਗਰੇ ਕੇ ਲਈ ਠੀਕ ਹੈ ਠੀਕ ਉਹ ਲਿਖਾ ਹੁਆ ਹੈ ਐਸੇ 40 ਕਿਲੋਮੀਟਰ ਚਲਨਾ ਪੜੇਗਾ ਬਿਲਕੁਲ ਸਿੱਧਾ ਜਾਣਾ ਹੈ ਸਿੱਧਾ ਬਿਲਕੁਲ ਠੀਕ ਹੈ ਪਰਿਚੋਕ ਕੌਣ ਸਰ जो यमुना एक्सप्रेस में जो चलाया जाता है ना उस पर चढ़ जाओगे आप परिचोक पे से चढ़ना है 40 किलोमीटर ठीक ठीक ओके शुक्रिया भाई हाले भी दिल्ली नौकरो ਹਾਂ ਅਸੀਂ ਥੋੜ੍ਹਾ ਅੱਗੇ ਨਿਕਲੇ ਅਤੇ ਇੱਧਰ ਨੂੰ ਜਾਣਾ ਤਾਂ ਅਸੀਂ ਉਹ ਲਿਖਿਆ ਹੋਇਆ ਜੀ ਗ੍ਰੇਟ ਨੋਇਡਾ ਕਾਸਾ ਕਾ ਨਾ ਕਾ ਸਾ ਕਾਸਨਾ ਕਾਸਨਾ ਹੈ ਤੇਰਾ ਹਿੰਦੀ ਚ ਹੱਥ ਟੈਟ ਲੱਗਦਾ ਮੈਨੂੰ ਮੈਂ ਪੇਪਰ ਵੀ ਕਿਸੇ ਹੋਰ ਤੋਂ ਦਵਾਇਆ ਤਾਂ ਹਿੰਦੀ ਦਾ ਇਹ ਕਿਸੇ ਨੂੰ ਦੱਸ ਨਾ ਦੇ ਕਿਤੇ ਅਗਲੇ ਦੇ ਮੈਨੂੰ ਲੱਗਦਾ ਤੇ ਮਿੱਤੀ ਦਵਾਇਆ ਤਾਂ ਨਹੀਂ ਨਹੀਂ ਹੋਰ ਬੰਦਾ ਦਵਾਇਆ ਤਾਂ ਹਿੰਦੀ ਦਾ ਪੇਪਰ ਮੇਰੇ ਤਾਂ ਆਪ ਫੇਲ ਹੋਇਆ ਸੀ ਤੂੰ ਵੀ ਹਿੰਦੀ ਚ ਫੇਲ ਹੈ ਇਹਨੂੰ ਪਤਾ ਨਹੀਂ ਆਪਾਂ ਤਿੰਨ ਵਾਰ ਤੇਰੇ ਬਾਪੂ ਨੇ ਦਵਾਇਆ ਸੀ ਪੇਪਰ ਪਰ ਸਾਡਾ ਹਿੰਦੀ ਜੱਤ ਬਹੁਤ ਟੈਟ ਹੈ ਅੰਗਰੇਜ਼ੀ ਇੱਕ ਮੈਥ ਚ ਵੀ ਦੱਸਦੇ ਨਾਲ ਲੱਗਦੀ ਨਹੀਂ ਮੈਥ ਚ ਮੈਂ ਪਾਸ ਤਾਂ ਸਾਰੇ ਫੇਲ ਰਹੇ ਅਸੀਂ ਪੜ੍ਹਨ ਚ ਬਹੁਤ ਇੰਟੈਲੀਜੈਂਟ ਬਚਪਨ ਤੇ ਇਹ ਹੁੰਦੇ ਐਕੂਰੇਟ ਬਹੁਤ ਐਕੂਰੇਟ ਇਹ ਕਿਤੇ ਬੈਠ ਕੇ ਗੱਲਾਂ ਸਦਾ ਪੇਪਰ ਦਿੱਤੇ ਕਿੰਨੇ ਪੇਪਰ ਅਸੀਂ ਕਰੇ ਕਿੰਨੇ ਪੇਪਰ ਕਰੇ ਕਿੰਨੀ ਅਸੀਂ ਨਕਲਾਂ ਮਾਰੀ ਜਦੋਂ ਅਸੀਂ ਅੰਗਰੇਜ਼ੀ ਦਾ ਪੇਪਰ ਦਿੱਤਾ ਫਸਟ ਈਅਰ ਚ ਕਿਆ ਭਾਉ ਬੀਤੀ ਦੀ ਸਾਡੇ ਨਾਲ ਮੈਂ ਉਹ ਲੇਟ ਹੋ ਗਏ ਤੇ ਕਹਿੰਦੇ ਤੁਹਾਨੂੰ ਪੜ੍ਹ ਨਹੀਂ ਦੇਣਾ ਹੈਗਾ ਅਸੀਂ ਅੱਧਾ ਘੰਟਾ ਲੇਟ ਮਿਹਰਬਾਨ ਕਹਿੰਦੇ ਜੀ ਹੁਣ ਤੁਸੀਂ ਚਲੇ ਹੀ ਜਾਓ ਕਹਿੰਦੇ ਹੁਣ ਤੁਸੀਂ ਅਸੀਂ ਵੀ ਤਹੋ ਚ ਆ ਗਏ ਤੇ ਹਾਂ ਲਓ ਵੀ ਆਹ ਰੋੜਾ ਤੇ ਕਾ ਸ ਨਾ ਮਾਵੀ ਕਾ ਸਨਾ ਦੇਖ ਪਰ ਬਣ ਗਿਆ ਤੇਰਾ ਗ੍ਰੇਟ ਨੋਇਡਾ ਹਾਂ ਆਗਰਾ ਆ ਭਾਈ ਇੱਥੇ ਨੂੰ ਆਪਾਂ ਨੇ ਉਤਰਨਾ ਇੱਥੇ ਤੋਂ ਆਪਣੇ ਗ੍ਰੇਟ ਨੋਇਡਾ ਵਾਲਾ ਰੋਡ ਫੜ ਲੈਣਾ ਗ੍ਰੇਟਰ ਆਗਰਾ ਇੱਧਰ ਆਗਰਾ ਨੂੰ ਨਹੀਂ ਜਾਣਾ ਹੈਗਾ ਆਪਾਂ ਨੇ ਆ ਰੋਡ ਫੜਨਾ ਇੱਧਰ ਕਾ ਸਨਾ ਠੀਕ ਹੈ ਮਿੱਤਰੋ ਗ੍ਰੇਟਰ ਥੱਲੇ ਥੱਲੇ ਉੱਪਰ ਉਹ ਫੇਰ ਉੱਪਰ ਚੜ ਜਾਣਾ ਤਾਂ ਉਹੀ ਰੋਡ ਯਾਰ ਹਾਂ ਉਹਨੂੰ ਜਾਣਾ ਭਾਈ ਹਾਂ ਉਹਨੂੰ ਜਾਣਾ ਤਾਂ ਯਾਰ ਹਾਂ
लखनऊ इधर आगरा क्यों चले जाना अपने इधर पास ले पा यार गूगल मैप रोड इन आगरा माई करंट लोकेशन टू आगरा निपर चला दे यार तो पिछे लिखा है ना मैं थोड़ा कह सीरी तू बोल क्यों नहीं रही सीरी आ आगरा लग जाता आ थले कास का ना कासना रोड परले पासे चढ़ जाना अपन लिखा देख बई है ना ग्रेटर नोएडा एंड गाजियाबाद इधर निकल जाना अपन परले पासे चल परले पासे बई गाजियाबाद इधर उधर उपर लंघ जाना आ कुंडली आ देखो जी आह आ लिखो जी कासना इधर आ जा भाई है खाने से थोड़े अजय तो बोर्ड है ते पता लगूगा नहीं नहीं यार पैसा ही है यार मैं देख ले मैं साफ बता दूँगा जीतो चाल लग गई यार ए सीरी तू डर ही जाता तेरे को कहते होता यार जब मैं ए सीरी ओ यार तू बात तो खर्चा दिमाग ना खा यार और सीरी बात चल रही होगी आ क्या हो गया यार यह रोड है ना मेन हाईवे रोड है जे तुसी अगे लंघे घट्टो घट भी थानू 40-50 किलोमीटर तो फिर बैक मुड़ के आना पैना बड़ा दिमाग नाल देख के बोल के रोड चूज करना है पता भी है तो पता सिंह जे किसी को दिमाग घट हो हाँ। तो ले सकते ले सकता है लो जी इधर दूजी लाइन लगी पैसे वाली इधर फास्ट टैग वाली ये हुण जरूरी जे तुसी नहीं लवाया होया तो थोड़े डबल पैसे जे इत्थे 50 है तो थोड़े 100 लेना है इन्होंने कई जगह 3 गुणा भी लेंदे आ लवाओ इनू जरूर लो फास्ट टैग बचत हो जाती है टाइम की बचत हो जाती है मेन हाईवे तो उतर के अगे जाके ना परी चौंक आना परी चौंक तो अपने दिल्ली हाईवे चढ़ जाए तो दिखाऊंगा अगे जाके इतने यही ना करो भी सानू सारा कुछ जो नेविगेटर पर मार लेंगे ना ये बहुत गलत दिखा देता जो थोड़ा रोड असं दस रहे हैं यह बहुत सुलझा उलझा रोड था साडा आ रोड आ गया वह लिखा दिल्ली नोएडा आगरा तो आ चढ़ चले हूँ असी दिल्ली हाईवे है ना ओके आ जाता दिखाऊँ आगरा जमला लिंक तो आगरा जमला लिंक टोल रोड आ जी ये पैसे लगने भाई ये पर फ्री वाले नहीं है ये वो लिखे टोल रोड होगा जाके देख देख जाके आ गए जी अगे क्या लिखे इधर नोएडा आगरा हूँ आप असली रोड पे हैं ये है जी असली आगरा देखो रोड है दिल्ली नोएडा आप उपर लिखा नोएडा से आगरा और इधर देख लो जी यह जो रोड बनाया था किड़े मंत्री ने बनाया था अटल बिहारी वाजपेयी ने एक जिन्हें कहा था भी इधर पर भावे जहाज ला लो रोड पर नहीं, वो अगे जा गया फिर बस गड्डी पढ़ लो साढ़े 300 किलोमीटर साड़ी गड्डी चल रही है हूँ थोड़ा जहा गड्डी साह दवा दी मैं क्या तो वह सामने टोल प्लाजा आ गए तो इधर रुके हैं असं अद आ गए ना अज के सफर में अज के सफर अद आ गए इन्ना क होता है बस तो टाइम सानू 2:30 बज गए थोड़ा समय तो लेट चल रहे हैं नहीं तो चाह चूहा पीते मुंडे टाइम लग जाए तय समय तो लेट चल रहे हैं ता ही असं साझे तले तो चाह चू भी जरूरी होंगी है भाई चाह चू भी जरूरी होंगी चाह इतने तो नहीं मिली पाते ढाबे पर खड़ जाना चाय पी लेनी यार कि चाह पीते हैं ना कि चाह पीए है सर चाह पीते यार चोरों गड्डी यार
ਮੁੰਡੇ ਹੱਥ ਉੱਚੇ ਲਗਾਵਾਂ ਕਰਾਉਣ ਮੈਂ ਕਰਾਓ ਜੀ ਕਰਾਓ ਇਹ ਜ਼ਰੂਰੀ ਹੈ ਬਾਬਿਆਂ ਦੀ ਗੱਡੀ ਬਾਬਿਆਂ ਦੀ ਗੱਡੀ ਵਿੱਚ ਗੁੱਡੀਏ ਬਾਬਿਆਂ ਵਾਲੇ ਹੱਥ ਧੋਤੇ ਜਾਣਗੇ ਡਰਾਈਵਰ ਹੋ ਗਏ ਚੇਂਜ ਆਈਡੀਆ ਥੋੜ੍ਹਾ ਚੇਂਜ ਆਈਡੀਆ ਚੇਂਜ ਮਿੱਠੂ ਬਾਈ ਬੈਠ ਗਿਆ ਹੁਣ ਪਿੱਛੇ ਵਿਸ਼ਰਾਮ ਮੁਦਰਾ 'ਚ ਕਹਿੰਦਾ ਮੈਂ ਥੋੜ੍ਹੀ ਜਿਹੀ ਵਿਸ਼ਰਾਮ ਕਰ ਲਵਾਂ ਵਿਸ਼ਰਾਮ ਵਾਸਤੇ ਬਸ ਸਭ ਤੋਂ ਵੱਧ ਗੱਡੀ ਮਿੱਠੂ ਨੇ ਚਲਾਉਣੀ ਆ ਅੱਜ ਮੈਂ ਗੱਡੀ ਗੁੱਡੀ ਨਹੀਂ ਬਾਈ ਚਲਾਉਣੀ ਸਿੱਧੀ ਸਾਨੂੰ ਦੱਸ ਦੇਣਾ ਦੇਖੋ ਜੀ ਜਦੋਂ ਮਿੱਠੂ ਆਪਣੇ ਨਾਲ ਆ ਫਿਰ ਗੱਡੀ ਦਾ ਕੋਈ ਟੈਨਸ਼ਨ ਨਹੀਂ ਹਾਂ ਬਾਈ ਗੱਡੀ ਮੈਂ ਨਹੀਂ ਚਲਾਉਣੀ ਮੈਨੂੰ ਨਾ ਕਹੋ ਗੱਡੀ ਦਾ ਮਿੱਠੂ ਬਾਈ ਚੱਕਰ ਨਹੀਂ ਮਿੱਠੂ ਜੀ ਬੈਸਟ ਡਰਾਈਵਰ ਇਨ ਦਾ ਵਰਲਡ ਹੋਲ ਇਨ ਦਾ ਵਰਲਡ ਹੋਲ ਇਨ ਦਾ ਵਰਲਡ ਕਿਆ ਸ਼ਾਨਦਾਰ ਰੋਡ ਹੈ ਯਾਰ ਗੱਡੀ ਚਲਾਉਣ ਦਾ ਨਜ਼ਾਰਾ ਆ ਗਿਆ ਬਾਈ ਜੈਵੰਤ ਬਾਈ ਬਿਲਕੁਲ ਗੱਡੀ ਆ ਵੀ ਟੋਲ ਪਲਾਜ਼ਾ ਵੀ ਹੈ ਤੇ ਰੋਡ ਉਹ ਸਿੱਧਾ ਰੋਡ ਆਗਰਾ ਨੂੰ ਨਿਕਲ ਜਾਂਦਾ ਇੱਥੋਂ ਫਿਰ ਇੱਕ ਰੋਡ ਇੱਧਰ ਆ ਜਾਂਦਾ ਫਿਰ ਇਹ ਅਤੇ ਲਖਨਊ ਨੂੰ ਹੁਣ ਅਸੀਂ ਲਖਨਊ ਵਾਲੇ ਹਾਈਵੇ ਪਰ ਚੜ੍ਹਨ ਲੱਗੇ ਕੁਝ ਵੀ ਆ ਵੀ ਯੂਪੀ ਵਾਲਿਆਂ ਨੇ ਧੂੜ ਪੱਟੀ ਹੋਈ ਆ ਰੋਡ ਦੀ ਤਾਂ ਹੈ ਨਾ ਆਹ ਕਿਆ ਚੀਜ਼ ਬਣਾ ਦਿੱਤੀ ਰੋਡ ਦੇ ਉੱਪਰ ਲਾਈਟਾਂ ਵੀ ਲਾ ਦਿੱਤੀਆਂ ਬਾਈ ਧੂੜ ਪੱਟੀ ਪਈ ਆ ਵੀ ਰੋਡ ਵਾਲੀ ਜਣਾ ਨੇ ਪੰਜਾਬ 'ਚ ਹੈਗਾ ਬਾਈ ਸੀ ਨਾ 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 ਉਹ ਵੀ ਹੈ ਵੀ ਇਹ ਤਾਂ ਡੋਗੇ ਵੱਜੇ ਡੁੱਗ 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 ਡੁ ਐਂ ਹੁੰਦੀ ਹੈ ਰੋਡ ਦੇ ਰੋਡ ਵਾਲੇ ਪੱਟ ਕੱਢੇ ਵੀ ਯੂਪੀ ਵਾਲਿਆਂ ਨੇ ਆਉਂਦੀ ਫੀਲਿੰਗ ਬਾਹਰ ਵਾਲੀ ਗੁੱਡ ਫੀਲਿੰਗ ਜੀ ਗੁੱਡ ਫੀਲਿੰਗ ਆਹ ਚੀਜ਼ ਬਣਾਈ ਹੈ ਬਾਈ ਹੁਣ ਲਾਈਟਾਂ ਬਣੀਆਂ ਔਸਮ ਵਿਊ ਔਸਮ ਸਾਡਾ ਇੰਡੀਆ ਵੀ ਕਿਸੇ ਨਾਲ ਮੈਟਰ ਨਹੀਂ ਹੈ ਸਾਢੇ ਪੰਜ ਵੱਜ ਗਏ ਅਤੇ ਕੁਛ ਖਾਣ ਪਾਣ ਹੋ ਜਾਵੇ ਫੂਡ ਕਿੰਗਸ ਪਲਾਜ਼ਾ ਇਹ ਮੇਨ ਹਾਈਵੇ ਪਰ ਤਾਂ ਮੈਂ ਇੱਥੇ ਰੁਕਿਆ ਥੋੜ੍ਹਾ ਜਿਹਾ ਰੈਸਟ ਕਰ ਲਈਏ ਅਤੇ 200 ਕਿਲੋਮੀਟਰ ਹੋਰ ਰਹੇਗਾ ਸਾਡਾ ਹੁਣ ਇੱਥੋਂ ਅਤੇ ਪਹਿਲਾਂ ਮੁਤਰਾਲਾ ਚਲੋ ਨੰਬਰ ਇੱਕ ਇਹਨਾਂ ਵਿੱਚ ਵੀ ਚਾਹ ਪੀਣ ਦਾ ਇੱਕ ਆਪਣਾ ਹੀ ਲੱਗੇ ਨਜ਼ਾਰਾ ਲੱਜ਼ਤ ਲੱਗੇ ਲੱਜ਼ਤ ਹੈ ਜਿੱਦਾਂ ਵੀ ਨਾ ਮਿੱਟੀ ਜੀ ਦਾ ਫਲੇਵਰ ਆਉਂਦਾ ਹੁੰਦਾ ਨਾ ਵਨ ਟਾਈਮ ਯੂਜ਼ ਆ ਥਰੋ ਕਰ ਦਿੰਦੇ ਆ ਇੱਦਾਂ ਵੀ ਆ ਟਰਾਈ ਕਰਕੇ ਤਾਂ ਦੇਖ ਹਾਂ ਲਓ ਜੀ ਲਖਨਊ ਪਹੁੰਚ ਗਏ ਅਸੀਂ ਅਤੇ ਉਹ ਸਾਹਮਣੇ ਹੋਟਲ ਹੈ ਇਹਦੇ ਵਿੱਚ ਸਟੇਅ ਕਰਨੀ ਆ ਹਾਂ ਲਖਨਊ ਦੇ ਵਿੱਚ ਹੋਟਲ ਲੈ ਲਿਆ ਰੂਮ ਮਿਲ ਗਿਆ ਜਦੋਂ ਲਖਨਊ 'ਚ ਆਪਾਂ ਐਂਟਰ ਕਰਦੇ ਬਹੁਤ ਸਾਈਡਾਂ ਪਰ ਹੋਟਲ ਮਿਲ ਜਾਂਦੇ ਆ ਹੁਣ ਫਿਰ ਬੰਤ ਬਾਈ ਕਹਿੰਦਾ ਵੀ ਆਪਾਂ ਇੱਥੇ ਹੋਟਲ 'ਚ ਰਹਿੰਦੇ ਉੱਥੇ ਸਾਜਰੇ ਇੱਥੇ ਉੱਥੇ ਇਸ਼ਨਾਨ ਕਰਕੇ ਵੀ ਜਲਦੀ ਇੱਥੋਂ ਨਿਕਲ ਜਾਵਾਂ ਆਹ ਤੁਹਾਨੂੰ ਰੂਮ ਦਿਖਾ ਦਿੰਦਾ ਇਹ ਸਾਨੂੰ 1100 ਰੁਪਏ ਦਾ ਮਿਲ ਗਿਆ ਅਤੇ 1500 ਰੁਪਏ ਮੰਗਦਾ ਸੀ ਥੋੜ੍ਹੀ ਜਿਹੀ ਬਾਰਗੇਨਿੰਗ ਆਪਾਂ ਕਰ ਸਕਦੇ ਹਾਂ ਕਿ ਥੋੜ੍ਹਾ ਜਿਹਾ ਨਾ ਵੀ ਭਾਅ ਤੜਾ ਲਿਓ ਅਤੇ ਰੂਮ ਮਿਲ ਜਾਂਦੇ ਇੱਥੇ ਅਤੇ ਹੁਣ ਅਸੀਂ ਖਾਣਾ ਮੰਗਵਾਉਂਦੇ ਖਾਣਾ ਖਾਈਏ ਅਤੇ ਪਈਏ ਅਤੇ ਸਵੇਰੇ ਨਿਕਲੀਏ ਫਿਰ ਤਾਂ ਵੀ ਅਸੀਂ ਸਾਡਾ ਜਿਹੜਾ ਟੀਚਾ ਉੱਥੇ ਪਹੁੰਚਣ ਦਾ ਵੀ ਸ਼ਾਮ ਨੂੰ 6 ਜਾਂ 7 ਕੁ ਵਜੇ ਪਹੁੰਚ ਜਾਈਏ ਨਹਿੰਦਾ ਵੀਰੇ ਕੰਬਲ ਸ਼ੁਕਰੀਆ ਵੀਰੇ ਆਪਕਾ ਹੋਟਲ 'ਚੋਂ ਚੈੱਕਆਊਟ ਕਰ ਲਿਆ ਅਤੇ ਹੁਣ ਚੱਲੀਏ ਸਿੱਧਾ ਹੁਣ ਚਲੋ ਚੱਲ ਚੱਲਾਂਗੇ ਦੱਸਾਂਗੇ ਕਿਹੜੇ ਕਿਹੜੇ ਸ਼ਹਿਰ 'ਚ ਘੁੰਮ ਜਾਫਰ ਦੋ ਸ਼ਹਿਰ 'ਤੇ ਆਪਾਂ ਨੂੰ ਹੁਣ ਪੁੱਛ ਕੇ ਦੱਸਦਾ ਹੈ ਜਿਹੜੇ ਹੁਣ ਆਪਾਂ ਨੇ ਤੇ ਦੋ ਸ਼ਹਿਰਾਂ 'ਚੋਂ ਹੋ ਕੇ ਜਾਣਾ ਇਹ ਤਾਂ ਐਕਸਪ੍ਰੈਸ ਵੇ ਵੀ ਹੈਗਾ ਕਹਿੰਦਾ ਹਲ ਚਾਲੂ ਨਹੀਂ ਹੋ ਕੇ ਜਾਣਾ ਮੈਂ ਦੇਖ ਲਿਆ ਪੁੱਛ ਲਓ ਬੰਦੇ ਫੋਨ ਕਰਕੇ ਪੁੱਛ ਲਓ ਦੱਸਦੇ ਕਿੱਧਰ ਕਿੱਧਰ ਹੋ ਕੇ ਜਾਣੇ ਹੁਣ ਇੱਥੇ ਲਖਨਊ ਪਹੁੰਚ ਗਏ ਸੀ ਲਖਨਊ ਦਾ ਕੋਈ ਡਰ ਪਿਆ ਨਹੀਂ ਹੈਗਾ ਵੀ ਕੋਈ ਹੁਣ ਇਸ ਤੋਂ ਅੱਗੇ ਹੁਣ ਬਿਹਾਰ 'ਚ ਅਸੀਂ ਐਂਟਰ ਹੋਣਾ ਉਹ ਹੁਣ ਅਸੀਂ ਮੇਨ ਰੋਡ ਨੂੰ ਜਾਵਾਂਗੇ ਪਿੰਡਾਂ ਪੁੰਡਾਂ ਵਾਲੇ 'ਚ ਨੂੰ ਜਾਣਾ ਠੀਕ ਆ ਵੀ ਹਾਂ ਲਓ ਜੀ ਹੁਣ ਅਸੀਂ ਲਖਨਊ ਤੋਂ ਚੱਲ ਪਏ ਲਖਨਊ ਤੋਂ ਜਾਣਾ ਫੈਜ਼ਾਬਾਦ ਫੈਜ਼ਾਬਾਦ ਤੋਂ ਗੋਰਖਪੁਰ ਉਸ ਤੋਂ ਬਾਅਦ ਗੋਪਾਲਗੰਜ ਤੁਹਾਡੀ ਸਕਰੀਨ ਪਰ ਵੀ ਲੈ ਕੇ ਆ ਗਏ ਤਿੰਨੇ ਸ਼ਹਿਰ ਇਹ ਲਖਨਊ ਲਖਨਊ ਤੁਸੀਂ ਜਿਸ ਤਰ੍ਹਾਂ ਮਰਜ਼ੀ ਪਹੁੰਚੋ ਪੰਜਾਬ ਤੋਂ ਸੇਫ ਰਸਤਾ ਹੈ ਹੁਣ ਇਸ ਤੋਂ ਬਾਅਦ ਅਸੀਂ ਫੈਜ਼ਾਬਾਦ ਗੋਰਖਪੁਰ ਅਤੇ ਗੋਪਾਲਗੰਜ ਗੋਪਾਲਗੰਜ ਤੋਂ ਫਿਰ ਸਾਨੂੰ ਅਗਲਾ ਸ਼ਹਿਰ ਅਗਲਾ ਸਟੇਸ਼ਨ ਦੱਸ ਦੇਵੇ ਅਸੀਂ ਉੱਥੋਂ ਅਗਲੇ ਕਿਹੜੇ ਪਰ ਜਾਣਾ ਲਓ ਜੀ ਪਹਿਲੇ ਪੜਾਅ ਦੇ ਵਿੱਚ ਅਸੀਂ 150 ਕਿਲੋਮੀਟਰ ਗੱਡੀ ਚਲਾ ਚੁੱਕੇ ਹਾਂ ਅਤੇ ਹੁਣ ਥੋੜ੍ਹੀ ਚਾਹ ਪਾਣੀ ਪੀ ਲਈਏ ਅਤੇ ਇੱਕ ਲੋਕੇਸ਼ਨ ਦੇਖੀਏ ਕੋਈ ਢਾਬਾ ਕਿਹੜਾ ਢਾਬਾ ਯਾਰ ਇਹ ਢਾਬੇ ਦਾ ਨਾਂ ਕਿਆ ਲਿਖਿਆ ਹੋਇਆ ਇਹਦਾ ਰੋਇਲ ਢਾਬਾ ਜੋ ਅਸੀਂ
ਪੰਜਾਬ ਤੇ ਇੱਧਰ ਨੂੰ ਵੱਧਦੇ ਆ ਰਹੇ ਆ ਨਾ, ਉਹ ਕੱਪ ਛੋਟੇ ਹੁੰਦੇ ਜਾਈ ਜਾ ਰਹੇ ਆ। ਕੋਈ ਜ਼ਿਆਦਾ ਟੈਸਟ ਡਰਾਈਵ ਹੈ, ਟੈਸਟ ਡਰਾਈਵ ਜਿਵੇਂ ਇੰਨੀ ਕਿ ਦੋ ਘੁੱਟ। ਹਾਂ ਲਓ ਜੀ, ਦੂਜੀ ਟੈਂਕੀ ਫੁੱਲ ਕਰਾਉਣ ਲੱਗੇ ਹਾਂ ਅਤੇ ਮਿੱਠੂ ਨੇ ਆਪਣਾ ਕੰਮ ਕਰ ਲਿਆ ਜਿਹੜੀ ਐਵਰੇਜ ਵਧਾਉਂਦਾ ਅਤੇ ਫੁੱਲ ਕਰਦੇ ਵੀ ਪੂਰੇ 9 ਕਿਲੋਮੀਟਰ ਰਹਿ ਗਿਆ ਇੱਥੋਂ ਬਾਰਡਰ। ਕਿਹਦਾ ਬਾਰਡਰ? ਪਹਿਲਾਂ ਬਿਹਾਰ ਦਾ ਬਾਰਡਰ ਅਤੇ ਆਹ ਲਾਸਟ ਆ ਬਈ। ਹੁਣ ਮੈਂ ਕਹਿੰਦਾ ਵੀ ਇੱਥੇ ਹੁਣ ਆਪਾਂ ਲੰਗਰ ਪਾਣੀ ਖਾ ਲਈਏ, ਮਾੜਾ ਮੋਟਾ ਚਾਹ ਪਾਣੀ ਹੋ ਜਾਵੇ ਜੋ ਮਰਜ਼ੀ ਹੋਵੇ। ਅਸੀਂ ਸਵੇਰ ਦੇ ਪਰੌਂਠੇ ਖਾਧੇ ਹੋਏ, ਉਹੀ ਨਹੀਂ ਹਲਦਾ ਖੇਲੇ ਹੈਗੇ ਅਤੇ ਫਿਰ ਤੁਹਾਨੂੰ ਹੁਣ ਬਾਰਡਰ ਦਿਖਾਉਂਦਾ। ਉਸ ਤੋਂ ਬਾਅਦ ਬਸ ਤੁਹਾਡਾ 3 ਘੰਟੇ ਦਾ ਹੋਰ ਸਫ਼ਰ ਹੈ, ਫਿਰ ਅਸੀਂ ਹੁਣ ਖੜ੍ਹਨਾ ਨਹੀਂ ਹੈਗਾ ਇੱਥੇ, ਖੜ੍ਹਦੇ ਇੱਕ ਵਾਰ ਚਾਹ ਪੀ ਲਈਏ ਫਿਰ ਸਿਰੇ ਜਾ ਕੇ ਬਾਈ। ਗੋਲਡ ਮੈਡਲਿਸਟ, ਇਹ ਹੈਗਾ ਗੋਲਡ ਮੈਡਲਿਸਟ ਯੂਨੀਵਰਸਿਟੀ ਆਫ ਪਟਿਆਲਾ ਜਗਸੀਰ ਸਿੰਘ ਗੋਲਡ ਮੈਡਲਿਸਟ। ਇਹ ਮੁੰਡਾ ਹੈਗਾ ਪ੍ਰਸਿੱਧ ਇੰਜੀਨੀਅਰ। ਇਹ ਮੋਬਾਈਲ ਦੀ ਇੱਥੇ ਫੇਰਨ ਵਿੱਚ ਵਿਅਸਤ ਹੋਏ ਦਿਨ ਹੋ ਜਾਣੇ। ਹੁਣ ਆਇਆ ਚੈੱਕ ਪੋਸਟ ਆ ਬਿਹਾਰ ਦਾ ਬਾਰਡਰ, ਇੱਥੇ ਚੈਕਿੰਗ ਹੋ ਰਹੀ ਹੈ ਅਤੇ ਪੁਲਿਸ ਦਾ ਅੱਡਾ ਖੜ੍ਹਾ ਇੱਥੇ। ਆਹ ਲਓ ਜੀ, ਤੁਹਾਡਾ ਬਿਹਾਰ ਪਹੁੰਚਣ 'ਤੇ ਸਵਾਗਤ ਕਰਦੇ ਹਾਂ ਜੀ। ਹੁਣ ਅਸੀਂ ਬਿਹਾਰ ਦੀ ਸਰਹੱਦ ਕ੍ਰੋਸ ਕਰ ਚੁੱਕੇ ਹਾਂ ਅਤੇ ਬਿਹਾਰ 'ਚ ਪਹੁੰਚ ਗਏ ਜੀ। ਬਸ ਅਸੀਂ ਆਹ ਪੂਰਾ ਬਿਹਾਰ ਦਾ ਏਰੀਆ ਸ਼ੁਰੂ ਹੋ ਗਿਆ ਇੱਥੋਂ। ਗੱਡੀ ਦੇ ਪਿੱਛੇ ਉਹ ਦਖਲ ਲੈ ਕੇ ਗੱਡੀ ਜਾ ਕੇ ਪਿੱਛੇ BR ਹੈ, UP ਨੰਬਰ ਮਿਲਦੇ ਤਾਂ BR ਨੰਬਰ ਮਿਲਣਗੇ। ਉਹਨੂੰ ਤਾਂ ਮਜ਼ੇ ਦੀ ਗੱਲ ਦੱਸਾਂ ਮੈਂ ਅਤੇ ਜਦੋਂ ਉਹਨਾਂ ਨੇ ਪੁੱਛਿਆ ਵੀ ਕਹਿੰਦਾ ਕਹਾਂ ਜਾ, ਬਿਹਾਰ ਦੀ ਪੁਲਿਸ ਨੇ ਪੁੱਛਿਆ ਕਿੱਥੇ ਜਾ ਰਹੇ ਹਾਂ, ਅਸੀਂ ਕਿਹਾ ਗੁਰਦੁਆਰੇ, ਕਹਿੰਦੇ ਪਹਿਲੇ ਬਤਾਉਣਾ ਤਾਂ ਆਪਣੀ ਗਾੜੀ ਨਹੀਂ ਚੈੱਕ ਕਰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਲਓ ਜੀ, ਲਖਨਊ ਤੋਂ ਅਸੀਂ ਪੁੱਜ ਗਏ ਜੀ ਹੁਣ ਗੋਪਾਲਗੰਜ ਅਤੇ ਮੈਪ 'ਚ ਸਰਚ ਕਰ ਲੈਣਾ ਇਹ ਜਗ੍ਹਾ ਜੀ ਗੋਪਾਲਗੰਜ, ਆ ਤੁਹਾਡੀ ਸਕਰੀਨ ਪਰ ਵੀ ਲਿਖ ਕੇ ਆ ਗਿਆ ਅਤੇ ਮੈਂ ਤਾਂ ਵਾਰ ਵਾਰ ਬੋਲਦਾ ਵੀ ਤੁਹਾਨੂੰ ਕੋਈ ਗਲਤੀ ਨਾ ਕਰੋ ਜਦ ਤੁਸੀਂ ਇੱਧਰ ਨੂੰ ਆਉਂਗੇ। ਬਹੁਤ ਸੋਹਣਾ ਰਸਤਾ ਤਾਂ ਪਿੱਛੇ ਐਨ, ਹਾਂ ਥੋੜ੍ਹੇ ਹੁਣ ਸ਼ਹਿਰ ਦੇ ਵਿੱਚ ਟੁੱਟਿਆ ਹੋਇਆ ਆ, ਬਾਕੀ ਰਸਤਾ ਪਿੱਛੇ ਏ ਕਲਾਸ ਦਾ। ਹਾਂ ਲਓ ਜੀ, ਆ ਸ਼ਹਿਰ ਹੈਗਾ ਜੀ ਸਾਹਿਬਗੰਜ, ਇੱਥੇ ਮੁੜਨਾ ਹੈ ਖੜ੍ਹ ਜਾ ਅੱਗੇ ਅੱਗੇ ਜਾ ਕੇ ਅੱਗੇ ਜਾ ਕੇ ਅੱਗੇ ਜਾ ਕੇ ਥੋੜ੍ਹਾ ਜਿਹਾ ਸ਼ਹਿਰ ਹੈਗਾ ਜੀ ਸਾਹਿਬਗੰਜ ਅਤੇ ਆ ਮੈਂ GPS 'ਚ ਮਾਰਿਆ ਹੋਇਆ ਅਤੇ ਤੁਹਾਡੀ ਸਕਰੀਨ ਪਰ ਵੀ ਆ ਗਿਆ ਲਿਖ ਕੇ ਅਤੇ ਉਹ ਜਿੱਧਰ ਮੋਟਰਸਾਈਕਲ ਆਇਆ ਇੱਧਰ ਮੁੜ ਜਾਓ ਇੱਧਰ ਨੂੰ ਤੁਹਾਨੂੰ ਦਿਖਾਓ ਜੀ। 16 ਕਿਲੋਮੀਟਰ ਨੂੰ ਸਾਨੂੰ ਲੱਗਣੇ 47 ਮਿੰਟ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋਈ ਹੋਈ ਹੈ। ਜਿਹੜਾ ਪੁਲ ਆ ਨਾ ਆਪਣਾ ਪਟਨਾ ਸਾਹਿਬ ਨੂੰ ਜੋੜਦਾ ਉਹਦੇ ਪਰ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਹੋਈ ਹੋਈ ਹੈ। ਜੇ ਹੁਣ ਸਾਨੂੰ ਇਹਨੂੰ ਪਿੱਛੋਂ ਮੈਂ ਦੇਖਿਆ ਵੀ ਰਹਿ ਗਏ ਸਾਰੇ 40 ਕਿਲੋਮੀਟਰ, ਇਹਨੂੰ ਵੀ 40 ਕਿਲੋਮੀਟਰ 2 ਘੰਟੇ ਦੱਸ ਰਹੇ ਆ। ਇੱਥੇ ਆ ਕੇ ਦੇਖਿਆ ਪੁਲ ਪੂਰਾ ਪੂਰਾ ਜਾਮ, ਉਹ ਸਿੰਗਲ ਵੇ ਪੁਲ ਬਣ ਰਿਹਾ ਇੱਕ ਸਾਈਡ, ਉਹ ਸਿੰਗਲ ਕਰਕੇ ਕੱਢ ਰਹੇ ਆ। ਇੱਥੇ ਆ ਕੇ ਟਾਈਮ ਲੱਗਿਆ ਨਹੀਂ ਤਾਂ ਪੂਰੇ ਅਸੀਂ ਤੈਅ ਸਮੇਂ ਨਾਲ ਚੱਲ ਰਹੇ ਤੇ ਮੈਂ ਕਿਹਾ ਵੀ ਇੱਥੇ ਆਹਦੇ ਵੀ ਗੱਡੀ ਹੌਲੀ ਹੌਲੀ ਤੁਰ ਰਹੀਆਂ ਹੈ। ਪੁੱਜ ਗਏ ਗੁਰਦੁਆਰਾ ਬਾਰ ਲੀਲਾ ਸਾਹਿਬ ਅਤੇ ਆਪਣੇ ਸਰਦਾਰ ਭਾਈ ਲੱਗ ਮਿਲਣ, ਉਹ ਸਾਹਮਣੇ ਗੁਰਦੁਆਰਾ ਬਾਰ ਲੀਲਾ ਸਾਹਿਬ। ਹਾਂ ਸਿਕਿਉਰਿਟੀ ਲੱਗੀ ਹੋਈ ਆ ਪੂਰੀ। ਅੱਛਾ ਪਟਿਆਲੇ ਦਾ, ਠੀਕ ਹੈ। ਕਦੋਂ ਆਏ ਜੀ? ਅੱਛਾ ਕੱਲ੍ਹ ਆਏ। ਹਾਂ ਲਓ ਜੀ, ਰੂਮ 'ਚ ਪਹੁੰਚ ਗਏ ਹਾਂ ਅਤੇ ਇਹ ਹੋਟਲ ਨਹੀਂ ਹੈਗਾ ਜੀ, ਇਹ ਸਰਾਂ ਹੈ ਜੀ, NRI ਸਰਾਂ, ਠੀਕ ਹੈ ਜੀ, NRI ਮਾਤਮਾ ਦਾ ਹੋਟਲਾਂ ਨੂੰ ਅਤੇ ਆਪਾਂ ਲਾਈਟਾਂ ਬਲਦੀ ਮੈਂ ਦਿਖਾ ਦਈਏ। ਓ ਵਾਓ, ਕਿਆ ਬਾਤ ਆ ਜੀ, ਅਤੇ ਗਰਮ ਪਾਣੀ ਵਾਲਾ ਵੀ ਰੱਖਿਆ ਹੋਇਆ ਅਤੇ ਹੁਣ ਮੈਂ ਭਾਈ ਆਪਾਂ ਮਾਤਮਾ ਦਾ ਅਸੀਂ ਇਹਨੂੰ ਹਲੇ ਰੂਮ ਰਾਮ ਦੀ ਗੱਲਬਾਤ ਕਰਦੇ ਸੀ, ਇਹਨੂੰ ਮਿਲ ਗਿਆ ਅਤੇ ਹੁਣ ਵੀਡੀਓ ਕਰਦੇ ਬੰਦ। ਤੁਹਾਡੇ ਮਨ 'ਚ ਕੋਈ ਵੀ ਕੁਐਸਚਨ ਹੋਵੇ ਇੱਥੇ ਆਉਣ ਵਾਸਤੇ, ਇੱਕ ਹੋਰ ਵੀ ਐਕਸਪ੍ਰੈਸ ਵੇ ਹੈਗਾ ਨਾ ਜਿਹੜਾ ਜਲਦੀ ਜਾਂਦਾ, ਇੱਥੋਂ ਇੱਕ ਰੋਡ ਹੋਰ ਵੀ ਨਿਕਲਦਾ ਜਿਹੜਾ ਹੋਰ ਤੇਜ਼ ਜਾਂਦਾ, ਜਿਹੜਾ ਅਸੀਂ ਲਾਸਟ ਵੀਡੀਓ ਪਾਉਂਗੇ ਨਾ ਅਸੀਂ ਜਾਣ ਵਾਲੇ ਵੇਲੇ ਉਹ ਦਿਖਾਵਾਂਗੇ ਉਹਦੇ ਵਿੱਚ। ਉਹਦੇ ਵਿੱਚ ਇਹ ਹੈ ਵੀ ਜਦੋਂ ਤੁਸੀਂ ਰੋਡ ਪਰ ਗੱਡੀ ਚੜ੍ਹ ਜਾਣੀ ਤਾਂ ਫਿਰ ਤੁਹਾਨੂੰ ਕੋਈ ਪੈਟਰੋਲ ਪੰਪ ਹੋਰ ਕੁਛ ਨਹੀਂ ਮਿਲਣਾ ਹੈਗਾ ਅਤੇ ਦੂਜੀ ਇੰਨਾ ਕੁ ਮੈਨੂੰ ਇੰਨਾ ਕੁ ਪਤਾ ਲੱਗੇ ਵੀ ਜਿਹੜਾ ਆਪਣਾ ਟੋਲ ਕੱਟਦਾ ਥੋੜ੍ਹਾ ਜਿਹਾ ਮਹਿੰਗਾ ਵੀ ਉਹਦੇ ਮੈਂ ਥੋੜ੍ਹਾ 2000 ਜਾਂ 2500 ਲੱਗ ਸਕਦਾ, ਹੋ ਸਕਦਾ ਹੁਣ ਦੱਸਾਂਗੇ ਯਾਰ ਸਾਨੂੰ ਅਸੀਂ ਸ਼ੋਰ ਨਹੀਂ ਹੈਗੇ ਇਹਦੇ ਬਾਰੇ, ਠੀਕ ਹੈ। ਉਹ ਜਿਹੜੀ ਸਾਡੀ ਅਸੀਂ ਜਦੋਂ ਜਾਵਾਂਗੇ ਅਸੀਂ ਉਹ ਰੋਡ ਨੂੰ ਹੋ ਕੇ ਜਾਵਾਂਗੇ ਫਿਰ।
धन्यवाद जी थोड़ा वीडियो देखने वास्ते। कोई भी क्वेश्चन हो जरूर करो, जो तुम भी आना चाहते हैं दसागे यदा जो रोड का पहले मैं पिन कर दूंगा जो कमेंट जिदा जिदा असं इधर आए हैं ठीक है, तो दूजा डिस्क्रिप्शन सारी डिटेल पा दूंगा वीडियो किधर किधर हो के असं आए। तो बहुत बहुत धन्यवाद जी, थोड़ा मेरे वीडियो देखने वास्ते मिल जाने पर किसी अगले दिन। प्राप्त डोरी।